ਆਪਣੇ ਬਾਈਕ ਦੀ। ਭਾਰਾ ਬਹੁਤ ਹੈ, ਇਹ 'ਚ ਮੈਂ ਸਮਾਨ ਪਾ ਕੇ ਰੱਖਿਆ ਹੋਇਆ। ਸਵਾਗਤ ਹੈ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਅਤੇ ਅੱਜ ਮੈਂ ਗੱਲ ਕਰਨ ਜਾ ਰਿਹਾ ਇੱਕ ਸੈਡਲ ਬੈਗ ਦੀ। ਦੋ ਤਰ੍ਹਾਂ ਦੇ ਕਹਿ ਸਕਦੇ ਆਪਾਂ ਲਗੇਜ ਆਉਂਦੇ ਆ, ਇੱਕ ਹੈਗੇ ਹਾਰਡ ਟੌਪ ਦੇ ਵਿੱਚ ਆ ਜਾਂਦੇ ਆ, ਇੱਕ ਆ ਜਾਂਦੇ ਆ ਸੋਫਟ ਦੇ ਵਿੱਚ। ਅੱਜ ਜਿਹੜੀ ਆਪਾਂ ਗੱਲ ਕਰਾਂਗੇ ਉਹ ਕਰਾਂਗੇ ਆਪਾਂ ਸੋਫਟ ਲਗੇਜ ਦੀ। ਸੋਫਟ ਲਗੇਜ ਜੋ ਆਪਣੇ ਇੱਥੇ ਸਾਈਡ 'ਤੇ ਆਏਗਾ, ਕਿਉਂਕਿ ਆਪਣਾ ਤੁਹਾਨੂੰ ਦੱਸ ਦਿੰਦੇ ਹਾਂ ਲੇਹ ਟ੍ਰਿਪ ਆ ਰਿਹਾ 2 ਜੂਨ ਨੂੰ ਮੈਂ ਲੇਹ ਜਾ ਰਿਹਾ, ਤਾਂ ਉਹਦੇ ਲਈ ਆਪਾਂ ਇੱਕ ਸੈਡਲ ਬੈਗ ਔਡਰ ਕੀਤੇ ਆ। ਕਿਹੜੇ ਕੀਤੇ ਆ ਉਹ ਤੁਹਾਨੂੰ ਮੈਂ ਹੁਣੇ ਦਿਖਾਉਣਾ, ਅਤੇ ਉਸ ਤੋਂ ਬਾਅਦ ਇਹ ਵੀ ਦੱਸਾਂਗੇ ਆਪਾਂ ਵੀ ਸੋਫਟ ਲਗੇਜ ਹੀ ਕਿਉਂ ਔਡਰ ਕੀਤਾ, ਹਾਰਡ ਲਗੇਜ ਆਪਾਂ ਕਿਉਂ ਨਹੀਂ ਲਿਆ। ਹਾਰਡ ਲਗੇਜ ਹੁੰਦਾ ਜਿਵੇਂ ਅਲਮੀਨੀਅਮ ਦੇ ਵਗੈਰਾ ਦੇ ਨਾ, ਉਹ ਆ ਜਾਂਦੇ ਇੱਧਰ ਸਾਈਡ 'ਤੇ, ਇੱਕ ਉਹ ਹੁੰਦੇ ਆ, ਇੱਕ ਸੋਫਟ ਹੁੰਦੇ ਆ, ਇਹ ਵੀ ਆਉਂਦੇ ਸਾਈਡ 'ਤੇ ਆ, ਬਟ ਇਹ ਸੋਫਟ ਹੁੰਦੇ ਆ, PU ਪਲਾਸਟਿਕ ਦੇ ਹੁੰਦੇ ਆ, ਇਹ ਥੋੜ੍ਹੇ ਜਿਹੇ ਮਤਲਬ ਕਹਿ ਸਕਦੇ ਹਾਂ ਹਾਰਡ ਹੁੰਦੇ ਆ। ਥੱਲੇ ਅਨੰਤਵੀਰ ਬੈਠੀ ਹੈ, ਇਹ ਵੀ ਦੇਖੀ ਜਾਂਦੀ ਹੈ ਵੀ ਕੀ ਹੋ ਰਿਹਾ ਕੀ ਹੋ ਰਿਹਾ ਕੀ ਹੋ ਰਿਹਾ। ਅਤੇ ਚਲੋ ਹੁਣ ਆਪਾਂ ਇੱਕ ਵਾਰੀ ਇਹਨੂੰ ਖੋਲ੍ਹਦੇ ਹਾਂ ਅਤੇ ਦਿਖਾਉਂਦੇ ਹਾਂ ਕਿਹੜੇ ਆ। ਇਹ ਤੁਹਾਨੂੰ ਮੈਂ ਦੱਸ ਦਿੰਦਾ, ਵੈਸੇ ਇਹਦੇ 'ਚ ਇੱਕ ਆ ਸ਼ੀਟ ਵੀ ਆਉਂਦੀ ਹੈ, ਇਹਨੂੰ ਆਪਾਂ ਸਾਈਡ 'ਤੇ ਕਰ ਦਿੰਦੇ ਹਾਂ, ਦੱਸੂਗਾ ਅੱਗੇ ਜਾ ਕੇ ਵੀ ਇਹ ਕਿਸ ਦੇ ਕੰਮ ਆਊਗੀ। ਇੱਦਾਂ ਦੀ ਕੁਛ ਪੈਕੇਜਿੰਗ ਹੈ। ਇਹ ਆ ਬਾਈ ਟਾਰਾ ਦੇ ਦੋ ਲੈਗੇਜ ਕਹਿ ਸਕਦੇ ਹਾਂ ਵੀ, ਦੋ ਬੈਗ ਆਉਂਦੇ ਆ ਇਹਦੇ 'ਚ, ਆ ਤੁਸੀਂ ਦੇਖੋਗੇ ਨਾ ਇਹਦੇ 'ਚ ਦੋ ਬੈਗ ਹੈ। ਇੱਦਾਂ ਦੀ ਕੁਛ ਇਹਦੀ ਲੁੱਕ ਹੈਗੀ ਹੈ, ਤੁਸੀਂ ਦੇਖ ਸਕਦੇ ਹੋ। ਅਤੇ ਇਹਨੂੰ ਹੁਣ ਮੈਂ ਕਰਦਾ ਇੱਕ ਵਾਰੀ ਇੱਥੇ ਸੈਟਅਪ, ਅਤੇ ਫਿਰ ਤੁਹਾਨੂੰ ਮੈਂ ਇਹਦੇ ਫੀਚਰਸ ਵਗੈਰਾ ਬਾਰੇ ਉਹ ਸਾਰੀ ਤੁਹਾਨੂੰ ਮੈਂ ਇਨਫੋਰਮੇਸ਼ਨ ਦੇਵਾਂਗਾ, ਅਤੇ ਕੀ ਪ੍ਰਾਈਜ਼ ਹੈ ਇਸਦਾ, ਅਤੇ ਇਹ ਕਿਉਂ ਲੈਣੇ ਚਾਹੀਦੇ ਆ, ਸੋਫਟ ਲਗੇਜ ਕਿਉਂ ਲੈਣਾ ਚਾਹੀਦਾ, ਜਾਂ ਮੈਂ ਕਿਉਂ ਲਿਆ, ਹੈ ਨਾ, ਉਸ ਬਾਰੇ ਆਪਾਂ ਗੱਲ ਕਰਾਂਗੇ। ਇੱਕ ਵਾਰੀ ਮੈਂ ਇਹਨੂੰ ਆਪਣੀ ਬਾਈਕ 'ਤੇ ਸੈਟਿੰਗ ਕਰ ਲਈਏ, ਇਹਦਾ ਸੈਟਅਪ ਕਰ ਦਈਏ ਸਾਰਾ, ਅਤੇ ਫਿਰ ਉਸ ਨੂੰ ਆਪਾਂ ਦਿਖਾਉਣੇ ਆ। ਬਾਕੀ ਇਹਦੇ 'ਚ ਆਉਂਦਾ ਕੀ ਕੁਛ ਹੈ ਉਹ ਤੁਹਾਨੂੰ ਮੈਂ ਇੱਕ ਵਾਰੀ ਥੋੜ੍ਹਾ ਜਿਹਾ ਦੱਸ ਦਿੰਦਾ ਕੀ ਕੁਛ ਆਉਂਦਾ। ਬਾਹਰੋਂ ਗੱਲ ਕਰੀਏ, ਇਸ ਦੇ ਵਿੱਚ ਆਪਾਂ ਨੂੰ ਵਾਟਰ ਪਰੂਫ 100% ਵਾਟਰ ਪਰੂਫ ਹੈ ਇਹ। ਉਸ ਤੋਂ ਇਲਾਵਾ ਵਾਈਟ ਟਾਇਰਾਂ ਦੀ ਇੱਥੇ ਕੀ ਕਹਿੰਦੇ ਉਹਨੂੰ ਬੈਜਿੰਗ ਆ ਗਈ, ਅਤੇ ਆਹ ਸਾਰਾ ਰਿਫਲੈਕਟਰ ਹੈ, ਇਹ ਰਾਤ ਨੂੰ ਜਿਹੜਾ ਹੈਗਾ ਲਾਈਟਸ ਵਗੈਰਾ ਪੈਂਦੇ ਆ ਤਾਂ ਰਿਫਲੈਕਟ ਕਰਨਗੇ। ਉਸ ਤੋਂ ਬਾਅਦ ਵਿੱਚੋਂ ਆਪਾਂ ਬਾਅਦ 'ਚੋਂ ਆਵਾਂਗੇ, ਇੱਕ ਵਾਰੀ ਬੈਕ ਕਰੀਏ। ਇਹਦੇ ਬੈਕ ਦੀ ਗੱਲ ਕਰੀਏ, ਬੈਕ 'ਤੇ ਵੀ ਤੁਹਾਨੂੰ ਇੱਥੇ ਇੱਕ ਰਿਫਲੈਕਟਰ ਆਉਂਦਾ, ਲੇਸ ਦਾ ਮਾਡਲ ਨੰਬਰ ਹੈ, ਲੇ ਮਾਡਲ ਨੰਬਰ ਹੈ, 100% ਵਾਟਰ ਪਰੂਫ ਹੈ। ਇੱਥੇ ਤੁਹਾਨੂੰ ਇੱਕ ਦੇਖਣ ਨੂੰ ਮਿਲੇਗਾ ਰਿਫਲੈਕਟਰ। ਉਸ ਤੋਂ ਬਾਅਦ ਤੁਹਾਨੂੰ ਪੋਕਿਟ ਵੀ ਦੇਖਣ ਨੂੰ ਮਿਲੇਗੀ, ਅਤੇ ਪੋਕਿਟ ਦੇ ਵਿੱਚ ਇਸ ਦਾ ਆਉਂਦਾ ਹੈਗਾ ਇੱਕ, ਵੈਸੇ ਤਾਂ ਇਹ ਵੀ ਵਾਟਰ ਪਰੂਫ ਹੈ ਪਰ ਇਸ ਦੇ ਵਿੱਚ ਐਕਸਟਰਾ ਪ੍ਰੋਟੈਕਸ਼ਨ ਜਾਂ ਕਹਿ ਸਕਦੇ ਹਾਂ ਵੀ ਗੰਦਾ ਨਹੀਂ ਹੁੰਦਾ, ਉਸ ਦੀ ਵੀ ਆਪਾਂ ਨੂੰ ਇੱਕ ਲੇਅਰ ਆ ਜਾਂਦੀ ਹੈ ਐਕਸਟਰਾ। ਇਸ 'ਤੇ ਵੀ ਆਪਾਂ ਨੂੰ ਵੈਟੇਰਾ ਦੀ ਬੈਜਿੰਗ ਦੇਖਣ ਨੂੰ ਮਿਲਦੀ ਹੈ, ਸੈਂਸ 2010। ਇਹ ਹੈਗੀ ਇੱਕ ਬੈਜਿੰਗ, ਸੋਰੀ, ਇਹ ਹੈ ਇੱਕ ਵਾਟਰ ਪਰੂਫ ਕਵਰ, ਠੀਕ ਹੈ। ਉਸ ਤੋਂ ਬਾਅਦ ਇਹਦੇ ਦੋ ਪੋਕਿਟ ਆਪਾਂ ਨੂੰ ਇੱਧਰ ਵੀ ਦੇਖਣ ਨੂੰ ਮਿਲਦੀ ਹੈ, ਇਹਦੇ 'ਚ ਵੀ ਆਪਾਂ ਨੂੰ ਪੋਕਿਟ ਹੈ, ਦੋ ਬੋਟਲ ਵਗੈਰਾ ਬੜੇ ਆਰਾਮ ਨਾਲ ਤੁਸੀਂ ਇੱਥੇ ਰੱਖ ਸਕਦੇ ਹੋ, ਠੀਕ ਹੈ। ਅਤੇ ਹੁਣ ਇਹਨੂੰ ਆਪਾਂ ਓਪਨ ਕਰੀਏ, ਪਾਉਂਦੀ ਹੈ ਜਿਪ ਆ ਰਹੀ ਆਪਾਂ ਨੂੰ YKK ਦੀ ਜਿਪ ਆ ਰਹੀ ਹੈ, ਜੋ ਕਿ ਕਾਫੀ ਫੇਮਸ ਹੈ, ਟੌਪ ਬ੍ਰਾਂਡ ਆ ਜਾਂਦਾ। ਅਤੇ ਇਸ ਤੋਂ ਬਾਅਦ ਇਸ ਦੇ ਵਿੱਚ ਆਪਾਂ ਨੂੰ ਪੋਕਿਟ ਦੇਖਣ ਨੂੰ ਮਿਲੇਗੀ, ਇਹ ਇੱਕ ਪੋਕਿਟ ਹੈ, ਦੇਖ ਸਕਦੇ ਹੋ ਕਾਫੀ ਸਪੇਸ ਹੈ ਇਹਦੇ 'ਚ, ਕੋਈ ਵੀ ਸਮਾਨ ਬਾਹਰ ਰੱਖਣਾ ਤੁਸੀਂ ਈਜ਼ੀਲੀ ਰੱਖ ਸਕਦੇ ਹੋ। ਅਤੇ ਉਸ ਤੋਂ ਬਾਅਦ ਇਸ ਨੂੰ ਕਰਨਾ ਆਪਾਂ ਓਪਨ। ਹੁਣ ਜੇ ਇਹਨੂੰ ਓਪਨ ਕਰੋਗੇ ਤਾਂ ਸਪੇਸ ਦੇਖੋ, ਕਾਫੀ ਸਪੇਸ ਹੈ, ਵੈਸੇ ਤਾਂ ਮੈਂ ਲਾ ਕੇ ਦਿਖਾਵਾਂਗਾ ਤੁਹਾਨੂੰ, ਕਾਫੀ ਸਪੇਸ ਆ ਰਹੀ ਹੈ। ਇਸ ਤੋਂ ਇਲਾਵਾ ਇਹਦੇ ਅੰਦਰ ਵਾਟਰ ਪਰੂਫ ਦਾ ਆ ਰਿਹਾ, ਦੇਖੋ ਇਹ ਨਿਕਲਦਾ ਨਹੀਂ, ਬਹੁਤ ਹਾਰਡ ਆ। ਬੇਸਿਕਲੀ ਇਹਦੇ 'ਚ ਇੱਕ ਹੋਰ ਬੈਗ ਦਿੱਤਾ ਹੋਇਆ ਇਹਨਾਂ ਨੇ, ਆ ਵਾਟਰ ਪਰੂਫ ਵਾਲਾ, ਇਹ ਬਹੁਤ ਵਧੀਆ ਵਰਕ ਕਰਦਾ, ਜੋ ਕਰਨਾ ਵੀ ਚਾਹੀਦਾ ਇਸ ਨੂੰ। ਇਹ ਹੋ ਗਿਆ ਅੰਦਰੋਂ ਬੈਗ। ਹੁਣ ਇਹਨਾਂ ਦੀ ਕਪੈਸਿਟੀ ਦੱਸ ਦਿੰਦਾ ਤੁਹਾਨੂੰ ਮੈਂ ਕਿੰਨੀ ਕਿੰਨੀ ਹੈ। ਇਹ ਦੋ ਬੈਗ ਹੈ,
35 ਲੀਟਰ ਟੋਟਲ 70 ਲੀਟਰ ਦੇ ਇਹ ਦੋ ਬੈਗ ਹੈ ਅਤੇ ਪ੍ਰਾਈਜ਼ ਤੁਹਾਨੂੰ ਮੈਂ ਇਹਨਾਂ 'ਤੇ ਦੱਸਦਾ ਕਿੰਨੇ ਦੇ ਹੋਣੇ ਨੂੰ ਇੱਕ ਵਾਰੀ ਆਪਾਂ ਸੈਟਅਪ ਕਰਦੇ ਹਾਂ ਸੈਟਅਪ ਕਰਕੇ ਤੁਹਾਨੂੰ ਮੈਂ ਮਿਲਦਾ ਅਤੇ ਆਹ ਇੱਕ ਸ਼ੀਟ ਆਉਂਦੀ ਹੈ ਇਹ ਕਿਸ ਦੇ ਕੰਮ ਹੈ ਇਹ ਤੁਹਾਨੂੰ ਮੈਂ ਦੱਸਦਾ ਇਹ ਕੀ ਹੈ ਇਸ ਦੇ ਵਿੱਚ ਪੈ ਜਾਏਗੀ ਲਾਈਕ ਇਹ ਇਸ ਤਰ੍ਹਾਂ ਇੱਦਾਂ ਪੈ ਜਾਏਗੀ ਤਾਂ ਇਹ ਕੀ ਹੈ ਇਸ ਨੂੰ ਮੇਨਟੇਨ ਰੱਖੇਗੀ ਇਸਦੀ ਸ਼ੇਪ ਨੂੰ ਮੇਨਟੇਨ ਰੱਖੇਗੀ ਬੈਗ ਦੀ ਇਹਨੂੰ ਮੈਂ ਇੱਕ ਵਾਰੀ ਹੁਣ ਲਗਾ ਦਾਂ ਫਿਰ ਤੁਹਾਨੂੰ ਦਿਖਾਉਣਾ ਲਓ ਜੀ ਫਾਈਨਲੀ ਬਹੁਤ ਮੱਥਾ ਵੱਜਿਆ ਪੂਰਾ ਮੱਥਾ ਮੁੱਥਾ ਵੱਜਣ ਤੋਂ ਬਾਅਦ ਇਹ ਹੁਣ ਆਪਣਾ ਡਨ ਹੋ ਗਿਆ ਮੱਥਾ ਕਿੱਥੇ ਵੱਜਿਆ ਉਹ ਤੁਹਾਨੂੰ ਮੈਂ ਥੋੜ੍ਹੇ 2 ਮਿੰਟ ਰੋਕ ਕੇ ਦੱਸਦਾ ਅਤੇ ਪਹਿਲਾਂ ਤੁਸੀਂ ਇੱਕ ਵਾਰੀ ਦੇਖ ਲਓ ਵੀ ਆਪਣੀ ਬਾਈਕ ਦੀ ਲੁੱਕ ਕਿੱਦਾਂ ਦੀ ਆ ਰਹੀ ਹੈ ਕਿਉਂਕਿ ਇਹ ਹਲੇ ਕੰਪਲੀਟ ਨਹੀਂ ਹੈ ਇਹ ਹਲੇ ਆਪਣਾ ਜਸਟ ਐਂ ਲਓ ਵੀ 2 ਸੈਡਲ ਬੈਗ ਆਏ ਆ ਅਤੇ ਇਸ ਤੋਂ ਇਲਾਵਾ ਹਲੇ ਆਪਣਾ ਟੋਪ ਬਾਕਸ ਆਊਗਾ ਇੱਥੇ ਇੱਕ ਟੋਪ ਬਾਕਸ ਆਊਗਾ ਇੱਥੇ ਇੱਕ ਆਪਣਾ ਰਾਇਨੋਕਸ ਵਾਲਾ ਬੈਗ ਆਊਗਾ ਉਸ ਦੇ ਉੱਤੇ ਸਲੀਪਿੰਗ ਬੈਗ ਆਊਗਾ ਟੋਪ ਬਾਕਸ ਦੇ ਉੱਤੇ ਹਲੇ ਇੱਕ ਕਿੱਟ ਆਊਗੀ ਤਾਂ ਕੁੱਲ ਮਿਲਾ ਕੇ ਕਾਫੀ ਉੱਚਾ ਹੋਣ ਵਾਲਾ ਅਤੇ ਇੱਕ ਵਾਰ ਦੂਰੋਂ ਵੀ ਦਿਖਾ ਦਿੰਦਾ ਵੀ ਬਾਈਕ ਲੁੱਕ ਕਿੱਦਾਂ ਦੀ ਆਉਂਦੀ ਹੈ ਇੱਦਾਂ ਦੀ ਕੁਛ ਲੁੱਕ ਆ ਰਹੀ ਹੈ ਪੂਰੀ ਆਪਣੀ ਬਾਈਕ ਦੀ ਅਤੇ ਹੁਣ ਤੁਹਾਨੂੰ ਦਿਖਾਉਣਾ ਵੀ ਕਿੱਦਾਂ ਇਹ ਲੱਗਿਆ ਵੈਸੇ ਤਾਂ ਸਿੰਪਲ ਹੈ ਕਿਉਂਕਿ ਨੈੱਟ 'ਤੇ ਬਹੁਤ ਵੀਡੀਓ ਪਈਆਂ ਨੇ ਇਸ ਰਿਗਾਰਡਿੰਗ ਅਤੇ ਦੇਖੋ 2 ਆਹ ਹੋ ਗਈਆਂ ਸਟੈਪ ਹੋ ਗਈਆਂ ਇੱਕ ਇੱਥੇ ਹੋ ਗਈ ਇੱਕ ਇੱਥੇ ਹੋ ਗਈ ਇੱਕ ਆਪਾਂ ਥੱਲੋਂ ਦੀ ਪਾਤੀ ਇਹਦੇ ਥੱਲੋਂ ਦੀ ਆ ਰਹੀ ਹੈ ਠੀਕ ਹੈ ਉਸ ਤੋਂ ਬਾਅਦ ਇੱਕ ਆਪਾਂ ਇੱਥੇ ਬੰਨਤਾ ਇੱਕ ਇੱਧਰਲੀ ਸਾਈਡ ਹੋ ਗਈ ਹਲੇ ਮੈਂ ਟਾਈਟ ਨਹੀਂ ਕੀਤੀਆਂ ਕਿਉਂਕਿ ਆਪਾਂ ਕਿਹੜਾ ਕਿਤੇ ਜਾਣਾ ਕਿਤੇ ਜਸਟ ਆਪਾਂ ਟਰਾਈ ਆਊਟ ਕੀਤਾ ਸੀ ਲਾ ਕੇ ਇੱਕ ਆਪਣੀ ਇੱਧਰ ਹੋ ਗਈ ਠੀਕ ਹੈ ਇਸ ਤੋਂ ਇਲਾਵਾ ਮੈਂ ਬੰਜੀ ਵੀ ਯੂਜ਼ ਕਰੂੰਗਾ ਇਹਦੇ ਨਾਲ ਇੱਕ ਇੱਕ ਆਪਾਂ ਹੋਰ ਵੀ ਐਕਸਟਰਾ ਪ੍ਰੋਟੈਕਸ਼ਨ ਲਾਵਾਂਗੇ ਹੁਣ ਮੈਂ ਤੁਹਾਨੂੰ ਦਿਖਾਉਣਾ ਵੀ ਇਹਦੇ 'ਚ ਕੀ ਕੁਛ ਆ ਟੋਟਲ ਹੈ ਨਾ ਅਤੇ ਇਹਨੂੰ ਔਖਾ ਕਿਉਂ ਹੋਇਆ ਲਾਉਣਾ ਇਹਦੇ 'ਚ ਨਾ ਇੱਕ ਚੀਜ਼ ਹੈ ਤੁਹਾਨੂੰ ਦਿਖਾਉਣਾ ਇੱਥੇ ਆਊਗੀ ਜਿਹੜੀਆਂ ਤੁਸੀਂ ਉਹ ਸ਼ੀਟ ਦੇਖੀਆਂ ਸੀ ਨਾ 2 PVC ਵਾਲੀਆਂ ਨੋਰਮਲ ਸੀਟ ਸੀਗੀਆਂ ਜਿਹੜੀਆਂ ਇਹਨੂੰ ਇੱਥੇ ਪੈਂਦੀਆਂ ਉਹ ਇੱਥੇ ਆਹ ਚੀਜ਼ ਆਹ ਦੇਖੋ ਇੱਥੇ ਨਾ ਪਈ ਵੀ ਹੈ ਸੀਟ ਇੱਧਰ ਹੋ ਗਈ ਇੱਧਰ ਹੋ ਗਈ ਤਾਂ ਇਹਨੂੰ ਸ਼ੇਪ 'ਚ ਰੱਖਦੀ ਦੇਖੋ ਬੈਗ ਤਾਂ ਹੁਣ ਖਾਲੀ ਹੈ ਫਿਰ ਵੀ ਇਹ ਸ਼ੇਪ 'ਚ ਹੈ ਸ਼ੇਪ 'ਚ ਕਿਉਂ ਹੈ ਕਿਉਂਕਿ ਇੱਥੇ 2 ਆਪਾਂ ਸ਼ੀਟ ਪਾਈਆਂ ਹੋਈਆਂ ਆਹ ਦੇਖੋ ਸਪੇਸ ਦੇਖੋ ਬਹੁਤ ਸਪੇਸ ਆ ਬਹੁਤ ਸਮਾਨ ਆ ਜੂਗਾ ਆਪਣਾ ਇਹਦੇ 'ਚ ਸੇਮ ਇਹਦੇ 'ਚ 35 ਲੀਟਰ ਇੱਧਰ 35 ਲੀਟਰ ਪਰਲੇ ਪਾਸੇ ਤਾਂ ਲੇਹ ਜਾਣ ਲਈ ਤਾਂ ਪੂਰੇ ਵੀਰੇ ਸਮਾਨ ਆਪਾਂ ਪੂਰਾ ਲੈ ਕੇ ਚੱਲਾਂਗੇ ਉਸ ਤੋਂ ਬਾਅਦ ਇੱਥੇ ਲੇਹ ਇਸਦਾ ਦੇਖੋ ਨਾਂ ਵੀ ਇਸਦਾ ਲੇਹ ਹੀ ਹੈ ਅਤੇ ਆਹ ਤੁਹਾਨੂੰ ਵੈਸੇ ਅੰਦਰ ਦਿਖਾ ਹੀ ਦਿੱਤਾ ਸੀ ਇਹ ਇੱਥੇ ਇੱਕ ਪੋਕਿਟ ਆ ਗਈ ਇਹਦੇ ਸਮਾਨ ਵਗੈਰਾ ਆਪਾਂ ਰੱਖ ਸਕਦੇ ਹਾਂ ਇਸ ਤੋਂ ਇਲਾਵਾ ਇੱਕ ਪੋਕਿਟ ਇੱਧਰ ਵੀ ਹੈਗੀ ਹੈ ਅਤੇ ਇਹਨੂੰ ਕਸਰ ਨੂੰ ਇਹਨਾਂ ਨੇ ਇਹ ਦਿੱਤਾ ਹੋਇਆ ਤਾਂ ਕੁੱਲ ਮਿਲਾ ਕੇ ਬਹੁਤ ਵਧੀਆ ਸੋਫਟ ਲਗੇਜ ਦੇ ਵਿੱਚ ਇਹ ਬੈਗ ਹੈ ਨਾ ਅਤੇ ਹੁਣ ਮੈਂ ਤੁਹਾਨੂੰ ਇੱਕ ਦੱਸਦਾ ਵੀ ਤਾਂ ਪ੍ਰਾਈਜ਼ ਕਿੰਨੇ ਦਾ ਪਿਆ ਆਪਾਂ ਨੂੰ ਅਤੇ 1-2 ਚੀਜ਼ਾਂ ਹੋਰ ਵੀ ਆਪਾਂ ਹਾਰਡ ਲਗੇਜ ਕਿਉਂ ਨਹੀਂ ਲਿਆ ਇਸ ਰਾਈਡ 'ਤੇ ਹੈ ਨਾ ਚੈੱਕਸ ਵੀ ਮੈਂ ਲਾ ਹੀ ਦਿੱਤਾ ਅਤੇ ਹੁਣ ਮੈਂ ਤੁਹਾਨੂੰ ਪ੍ਰੋਪਰ ਦਿਖਾਉਣਾ ਵੀ ਕਿੱਦਾਂ ਦੀ ਲੁੱਕ ਆ ਰਹੀ ਇੱਦਾਂ ਦੀ ਕੁਛ ਲੁੱਕ ਆ ਰਹੀ ਹੈ ਥੋੜ੍ਹਾ ਜਿਹਾ ਨੀਵਾਂ ਕਰ ਦਿੰਦੇ ਹਾਂ ਕਿਉਂਕਿ ਹਲੇ ਪ੍ਰੋਪਰ ਆਪਾਂ ਬੰਨੇ ਨਹੀਂ ਨਾ ਇਹ ਤਾਂ ਕਰਕੇ ਉੱਚੀ ਨੀਵੀਆਂ ਥੋੜ੍ਹੇ ਜਿਹੇ ਆਹ ਕੁਛ ਲੁੱਕ ਆ ਰਹੀ ਹੈ ਆਪਣੇ ਬਾਈਕ ਦੀ ਭਾਰਾ ਬਹੁਤ ਹੈ ਇਹ 'ਚ ਮੈਂ ਸਮਾਨ ਪਾ ਕੇ ਰੱਖਿਆ ਹੋਇਆ ਦਮ ਚੜ ਗਿਆ ਉਹਨੂੰ ਚੱਕ ਕੇ ਲਓ ਬਹੁਤ ਹੈਵੀ ਹੈ ਕਿਉਂਕਿ ਇਹ ਵੀ 55 ਲੀਟਰ ਦਾ 55 70 ਲੀਟਰ ਆਪਣੇ ਕੋਲ ਆਹ ਹੋ ਗਿਆ ਅਤੇ ਮੈਨੂੰ ਲੱਗਦਾ 50 ਪਤਾ ਨਹੀਂ 55 ਲੀਟਰ ਦਾ ਆਪਣਾ ਇੱਥੇ ਇੱਕ ਹੋਰ ਬੈਗ ਆਊਗਾ ਹਲੇ ਇੱਥੇ ਆਪਣਾ ਬੈਗ ਰੱਖਿਆ ਜਾਊਗਾ ਆਹ ਜਗ੍ਹਾ 'ਤੇ ਬੈਗ ਆਊਗਾ ਠੀਕ ਹੈ ਅਤੇ ਕੁਛ ਬਾਈਕ ਦੀ ਲੁੱਕ ਆ ਰਹੀ ਹੈ ਫੁੱਲੀ ਲੋਡਡ ਕਰ ਦਾਂਗੇ ਇਹਨੂੰ ਆਪਾਂ ਵੀਡੀਓ ਤੁਸੀਂ ਦੇਖ ਲਈ ਬੈਗ ਬਾਰੇ ਸਾਰੀ ਆਪਾਂ ਇਨਫੋਰਮੇਸ਼ਨ ਦੇਤੀ ਹੁਣ ਕੁਛ ਕੁਐਸਚਨ ਹੋਣਗੇ ਜਾਂ ਜਿਨ੍ਹਾਂ ਨੂੰ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਹੈਗੀ ਹੈ ਵੀ ਇਹ ਆਪਾਂ ਕਿਉਂ ਚੂਜ਼ ਕੀਤੇ ਉਸ ਬਾਰੇ ਆਪਾਂ ਥੋੜ੍ਹਾ ਜਿਹਾ ਦੱਸਦੇ ਹਾਂ ਸਭ ਤੋਂ ਪਹਿਲਾਂ ਤਾਂ ਮੈਂ ਇਹਦੇ ਹੀ ਕੰਪੈਰੀਜ਼ਨ ਕਰਦਾ ਇਸ ਦੇ ਕੰਪੈਰੀਜ਼ਨ 'ਚ ਇੱਕ ਹੋਰ ਬੈਗ ਆਉਂਦੇ ਆ ਉਹ ਵੈਸੇ ਸਭ ਤੋਂ ਪਹਿਲਾਂ ਇਹ ਆਏ ਸੀਗੇ ਇਸ ਤੋਂ ਬਾਅਦ ਜਿੰਨੇ ਵੀ ਸੈਡਲ ਬੈਗ ਬਣਨੇ ਸ਼ੁਰੂ ਹੋਏ ਆ ਉਹ ਇਸ ਮਾਡਲ ਤੋਂ ਹੀ ਬਣਨੇ ਸ਼ੁਰੂ ਹੋਏ ਆ ਮਾਰਕੀਟ 'ਚ ਬਹੁਤ ਵਧੀਆ ਵਧੀਆ ਕੰਪਨੀਆਂ ਜੋ ਹੁਣ ਅੱਜ ਦੇ ਟਾਈਮ 'ਚ ਬਣਾ ਰਹੀਆਂ ਪਰ ਸਭ ਤੋਂ ਪਹਿਲੀ ਕੰਪਨੀ ਉਹ ਇਹੀ ਮਤਲਬ ਸਭ ਦੀਆਂ ਜੋ ਸਟਾਰਟਿੰਗ ਦੀਆਂ ਕੁਛ ਕੰਪਨੀਆਂ ਸੀ ਉਹਨਾਂ 'ਚੋਂ ਵਾਈਟੈਰਾ ਨੇ ਇਹ ਬੈਗ ਬਣਾਏ ਸੀਗੇ
ਸਭ ਤੋਂ ਇਹਦਾ ਜਿਹੜਾ ਮੇਨ ਕਹਿ ਸਕਦੇ ਹਾਂ ਆਪਾਂ ਕੰਪੀਟੀਸ਼ਨ 'ਚ ਉਹ ਹੈਗਾ ਰਾਈਨੋਕਸ। ਰਾਈਨੋਕਸ ਦਾ ਵੀ ਇੱਕ ਡਰਾਈ ਦਾ ਬੈਗ ਆਉਂਦਾ ਹੈਗਾ, ਉਹਦੇ 'ਚ ਵੀ ਵਾਟਰਪਰੂਫ ਬੈਗ ਆਉਂਦਾ। ਉਹਦੇ 'ਚ ਇਹਦੇ 'ਚ ਕੀ ਡਿਫਰੈਂਸ ਹੈ ਐਂਡ ਆਪਾਂ ਉਹ ਕਿਉਂ ਨਹੀਂ ਪਰਚੇਜ਼ ਕੀਤਾ? ਪ੍ਰਾਈਜ਼ਿੰਗ ਦੀ ਗੱਲ ਕਰੀਏ, ਇਹ ਉਹਦੇ ਨਾਲੋਂ ਇੱਦਾਂ ਲਗਾ ਲਓ ਵੀ ਥੋੜ੍ਹਾ ਜਿਹਾ ਮਹਿੰਗਾ ਹੈਗਾ। ਇਹ 5,000 ਦੇ ਆਸ ਪਾਸ ਹੈ, ਉਹ 4,300 ਦਾ ਬੈਗ ਪੈਂਦਾ, ਠੀਕ ਹੈ। ਹੁਣ ਆਪਾਂ ਇਹ ਕਿਉਂ ਪਰਚੇਜ਼ ਕੀਤਾ? ਸੈਕਿੰਡਲੀ, ਪਹਿਲੀ ਗੱਲ ਤਾਂ 5-5 ਲੀਟਰ ਦੋਨਾਂ 'ਚ ਸਪੇਸ ਜ਼ਿਆਦਾ, ਇਹਦੇ 'ਚ ਆਪਾਂ ਨੂੰ 35 ਉੱਧਰ 35 ਉਹਦੇ 'ਚ ਮਿਲਦੀ ਹੈ 30x30। ਇੱਕ ਤਾਂ ਸਪੇਸ ਜ਼ਿਆਦਾ ਸੀ, ਸੈਕਿੰਡਲੀ ਇਹਦੀਆਂ ਜਿਹੜੀਆਂ ਪੋਕਟ ਦਿੱਤੀਆਂ ਹੋਈਆਂ ਇਹ ਵੀ ਉਹਦੇ ਨਾਲੋਂ ਵੱਡੀਆਂ ਨੇ, ਕਿਉਂਕਿ ਸਾਈਜ਼ ਵੱਡਾ ਹੋ ਗਿਆ, ਮੁੜਕਾ ਆ ਗਿਆ ਕਿਉਂਕਿ ਗਰਮੀ ਬਹੁਤ ਹੈ। ਦੇਖੋ ਪਸੀਨਾ ਹੋ ਜਾਂਦਾ, ਵੀਡੀਓ ਨੂੰ ਲਾਈਕ ਕਮੈਂਟ ਕਰ ਦਿਆ ਕਰੋ। ਅਤੇ ਉਸ ਤੋਂ ਬਾਅਦ ਫਿਰ ਇਹਦੇ ਜਿਹੜੀਆਂ ਸਾਈਜ਼ ਆ ਪੋਕਟ ਦੇ ਉਹ ਵੀ ਜ਼ਿਆਦਾ ਹੈਗੇ ਆ ਐਜ਼ ਕੰਪੇਅਰ ਉਹਦੇ ਨਾਲੋਂ, ਠੀਕ ਹੈ। ਇਹ ਚੀਜ਼ ਜ਼ਿਆਦਾ ਵਧੀਆ ਸੀ। ਇੱਕ ਇਸ ਦੇ ਵਿੱਚ ਆਪਣੇ ਕੋਲ ਸ਼ੀਟ ਆਉਂਦੀ ਹੈ, ਜਿਹੜੀ ਉਹ ਤੁਸੀਂ ਪਹਿਲਾਂ ਵੀਡੀਓ 'ਚ ਦੇਖੀ ਸੀ ਨਾ, ਉਹ ਸ਼ੀਟ ਲੱਗਦੀ ਹੈ ਇਹਦੇ ਐਂ ਚਾਰੇ ਪਾਸੇ। ਹੁਣ ਇਹ ਖਾਲੀ ਹੈ, ਤੁਸੀਂ ਸ਼ੇਪ ਦੇਖੋ ਇਹਦੀ ਕਿੰਨੀ ਵਧੀਆ ਸ਼ੇਪ ਆ ਰਹੀ ਹੈ ਖਾਲੀ ਦੇ ਵਿੱਚ ਵੀ। ਅਤੇ ਉਹਦੇ 'ਚ ਕੀ ਹੈ, ਉਹਦੇ 'ਚ ਨਹੀਂ ਆਉਂਦੀ, ਉਹਦਾ ਕੀ ਹੈ ਥੋੜ੍ਹਾ ਜਿਹਾ ਗੋਲ ਜਿਹਾ ਹੋ ਜਾਂਦਾ। ਜੋ ਗੋਲ ਜਿਹਾ ਹੋ ਜਾਂਦਾ ਉਹ ਫਿਰ ਮੈਨੂੰ ਵਧੀਆ ਨਹੀਂ ਲੱਗਦਾ, ਕਿਉਂਕਿ ਆਪਣੀ ਬਾਈਕ ਦੇ ਹਿਸਾਬ ਨਾਲ ਚੌਰਸ ਹੀ ਜ਼ਿਆਦਾ ਵਧੀਆ ਲੱਗਦੇ ਆ। ਇਹ ਹੁਣ ਭਾਵੇਂ ਆਪਾਂ ਖਾਲੀ ਰੱਖ ਲਈਏ, ਭਾਵੇਂ ਇਹਦੇ 'ਚ ਸਮਾਨ ਪਾ ਲਈਏ, ਉਹਨੂੰ ਸ਼ੇਪ 'ਚ ਮੇਨਟੇਨ ਰੱਖੂਗਾ, ਠੀਕ ਹੈ। ਇੱਕ ਤਾਂ ਇਹ ਚੀਜ਼ ਸੀਗੀ ਕਿ ਆਪਾਂ ਇਸ ਨੂੰ ਪਰਚੇਜ਼ ਕੀਤਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਹਾਰਡ ਲਗੇਜ ਅਤੇ ਸੋਫਟ ਲਗੇਜ ਦੇ ਵਿੱਚੋਂ ਕਿਹੜਾ ਚੂਜ਼ ਕਰਨਾ ਚਾਹੀਦਾ, ਕਿਉਂਕਿ ਦੇਖੋ ਇਸ ਤੋਂ ਪਹਿਲਾਂ ਮੈਂ ਟਰੈਵਲ ਕਰਦਾ ਸੀਗਾ ਗੱਡੀ 'ਤੇ, ਬਾਈਕ 'ਤੇ ਮੈਂ ਹੁਣ ਰੀਸੈਂਟਲੀ ਥੋੜ੍ਹਾ ਟਾਈਮ ਹੀ ਹੋਇਆ ਮੈਨੂੰ ਟਰੈਵਲ ਕਰਦੇ ਨੂੰ, ਅਤੇ ਤਾਂ ਕਰਕੇ ਸਟਾਰਟਿੰਗ ਸੀ ਮੇਰੀ ਹੁਣ ਇੱਕ ਵਾਰੀ ਲਗੇਜ ਦੇ ਹਿਸਾਬ ਨਾਲ। ਨਹੀਂ ਤਾਂ ਮੈਂ ਜੋ ਪਹਿਲਾਂ ਜਾਂਦਾ ਸੀ, ਪਹਿਲਾਂ ਮੇਰੇ ਕੋਲ ਇਕੱਲਾ ਟੋਪ ਬਾਕਸ ਜਾਂ ਇੱਕ ਬੈਗ ਆ, ਜਿਵੇਂ ਆਪਾਂ ਗੁਜਰਾਤ ਰਾਈਡ ਕੀਤੀ ਸੀਗੀ, ਇਸ ਤੋਂ ਪਹਿਲਾਂ ਸ਼੍ਰੀਨਗਰ ਰਾਈਡ ਕੀਤੀ ਸੀ, ਤਾਂ ਉਹਦੇ 'ਚ ਆਪਣੇ ਕੋਲ ਇਕੱਲਾ ਕਹਿ ਲਓ ਵੀ ਸੈਂਟਰ ਸੀ। ਪਰ ਐਤਕੀ ਹੁਣ ਆਪਾਂ ਕੈਂਪਿੰਗ ਕਰਨੀ ਹੈ, ਲੇਹ 'ਚ 12 ਦਿਨਾਂ ਦਾ ਟ੍ਰਿਪ ਹੈ, 6 ਦਿਨ ਉਹ 'ਚ ਕੈਂਪਿੰਗ ਹੈ, ਤਾਂ ਆਪਣੇ ਕੋਲ ਸਮਾਨ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ ਸੀ, ਤਾਂ ਕਰਕੇ ਆਪਾਂ ਨੂੰ ਵੀ ਲੈਣੇ ਪਏ, ਅਦਰਵਾਈਜ਼ ਨਹੀਂ ਆਪਾਂ ਨੂੰ ਇਹਦੀ ਲੀਡ ਹੈਨੀ ਸੀ ਹਲੇ। ਹੁਣ ਇਹ 'ਚ ਪਲੱਸ ਪੁਆਇੰਟ ਹੈ ਵੀ ਇੱਕ ਤਾਂ ਇਹ ਸੋਫਟ ਲੱਗ ਜਾ, ਸੋਫਟ ਹੈ, ਥੋੜ੍ਹਾ ਵੇਟ ਲਾਈਟ ਹੈ। ਇੱਕ ਪ੍ਰਾਈਜ਼ ਤੁਸੀਂ ਗੱਲ ਕਰੋਗੇ, ਇਹ ਆਪਾਂ ਨੂੰ ਪਿਆ ਅਰਾਊਂਡ 5,000 ਦੇ ਆਸ ਪਾਸ, ਅਤੇ ਜਿਹੜੇ ਦੂਜੇ ਪੈਣੇ ਸੀ ਉਹ 30,000 ਤੋਂ ਪਲੱਸ ਚੱਲ ਜਾਂਦਾ। ਹੁਣ ਤੁਸੀਂ ਦੇਖੋ ਕਿੱਥੇ ਇਹ ਕਿੱਥੇ ਉਹ, ਠੀਕ ਹੈ, ਪ੍ਰਾਈਜ਼ ਦਾ ਮੇਨ ਬਹੁਤ ਵੱਡਾ ਡਿਫਰੈਂਸ ਆ ਜਾਂਦਾ। ਸੈਕਿੰਡਲੀ ਗੱਲ, ਇਸ ਤੋਂ ਇਲਾਵਾ ਜੇ ਡਿੱਗਦਾ ਹੈ ਜਾਂ ਲੱਗਦਾ ਹੈ ਤਾਂ ਇਹ ਰਿਪੇਅਰ ਹੋ ਜੂਗਾ, ਉਹ ਕੋਈ ਦਿੱਕਤ ਨਹੀਂ। ਉਹਦੇ 'ਚ ਕੀ ਹੈ ਫਿਰ ਮੇਨਟੇਨੈਂਸ ਦਾ ਖਰਚਾ ਜ਼ਿਆਦਾ ਹੋ ਜਾਂਦਾ, ਅਤੇ ਉਸ ਤੋਂ ਬਾਅਦ 'ਚ ਉਹਨੂੰ ਲੈ ਕੇ ਆਉਣਾ ਵੀ ਔਖਾ ਹੋ ਜਾਂਦਾ, ਇਹਨੂੰ ਜਿੱਦਾਂ ਮਰਜ਼ੀ ਧਰ ਧੁਰ ਕੇ ਆਪਾਂ ਲੈ ਆਵਾਂਗੇ, ਹੈ ਨਾ। ਇਹ ਪਲੱਸ ਪੁਆਇੰਟ ਸੀ, ਮੇਨਲੀ ਤਾਂ ਬਸ ਪ੍ਰਾਈਜ਼ ਦਾ, ਅਤੇ ਇੱਕ ਇਹ ਲਾਈਟ ਵੇਟ ਹੈ, ਬਾਈਕ ਲਾਈਟ ਰਹੂ ਕਿਉਂਕਿ ਆਪਣਾ ਵੇਟ ਕਾਫੀ ਹੋ ਜੂਗਾ। 260 ਕਿਲੋ ਦੇ ਆਸ ਪਾਸ ਆਪਣੀ ਬਾਈਕ ਹੈ, 80 ਕਿਲੋ ਦੇ ਆਸ ਪਾਸ ਮੇਰਾ ਖੁਦ ਦਾ ਵੇਟ ਹੈ। ਉਸ ਤੋਂ ਬਾਅਦ ਆਪ ਬਿਲਕੁਲ ਹਲਕੇ ਆ ਗਏ, ਦੇਖੋ ਜਮਾਂ ਲਾਈਟ ਵੇਟ ਹੈ, ਇਹਨਾਂ 'ਚ ਕੋਈ ਵੇਟ ਹੀ ਹੈ ਨਹੀਂ। ਅਤੇ ਫਿਰ ਟੋਪ ਬਾਕਸ ਆਜੂਗਾ, ਅਤੇ ਬੈਗ ਆਜੂਗਾ, ਫਿਰ ਇਹਨਾਂ ਜਿਹੜੇ ਕੱਪੜੇ ਪਹਿਣਗੇ ਉਹਨਾਂ ਦਾ ਜਾਂ ਟੈਂਟ ਵਗੈਰਾ ਆਊਗਾ, ਉਹ ਸਾਰਾ ਸਮਾਨ ਆਊਗਾ, ਤਾਂ ਵੇਟ ਕਾਫੀ ਹੋ ਜੂਗਾ। ਬਾਈਕ ਜਿਹੜੀ ਹੈਗੀ ਹੈ ਓਵਰਵੇਟ ਹੋ ਜਾਂਦੀ ਹੈ, ਤਾਂ ਕਰਕੇ ਆਪਾਂ ਇਹ ਚੂਜ਼ ਕੀਤੇ, ਤਾਂ ਆਪਾਂ ਇਹ ਡਿਸੀਜ਼ਨ ਲਿਆ ਸੀ ਵੀ ਆਪਾਂ ਐਤਕੀ ਲਈ ਟ੍ਰਿਪ 'ਤੇ ਜਾਂ ਅੱਗੇ ਫਿਊਚਰ ਜਿੰਨੀਆਂ ਵੀ ਰਾਈਡ ਹੋਣਗੀਆਂ ਆਪਾਂ ਇਹ ਲੈ ਕੇ ਚੱਲਾਂਗੇ। ਆਪਾਂ ਨੈਕਸਟ ਵੀਡੀਓ 'ਚ ਲੇਹ ਦੇ ਰਿਗਾਰਡਿੰਗ ਹੀ ਆਪਾਂ ਲੈ ਕੇ ਆਵਾਂਗੇ ਵੀ ਆਪਾਂ ਸਮਾਨ ਕੀ ਕੁਛ ਕੈਰੀ ਕੀਤਾ, ਜਾਂ ਆਪਾਂ ਕੈਂਪਿੰਗ ਕਰਨੀ ਹੈ, ਕੈਂਪਿੰਗ ਦੇ ਰਿਗਾਰਡਿੰਗ ਆਪਾਂ ਕੀ ਕੁਛ ਮੰਗਵਾਇਆ ਹੈਗਾ, ਉਹਦੀ ਮੈਂ ਵੀਡੀਓ ਲੈ ਕੇ ਆਊਂਗਾ ਵੀ ਕੀ ਕੁਛ ਤੁਸੀਂ ਨਾਲ ਕੈਰੀ ਕਰਨਾ। ਤਾਂ ਇਹ ਕੁਛ ਬਸ ਇੱਕ ਵੀਡੀਓ ਸੀਗੀ ਵਾਈਟਾਰਾ ਬੈਗ ਦੀ, ਅਤੇ ਜੋ ਕਿ ਮੈਨੂੰ ਬਹੁਤ ਵਧੀਆ ਲੱਗਿਆ। ਕੀ ਮਿਲਦੇ ਆਪਾਂ ਹੁਣ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਲਈ ਬਾਏ, ਅਤੇ ਚੈਨਲ ਨੂੰ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਬਹੁਤ ਮਿਹਨਤ ਹੋਣ ਵਾਲੀ ਆ ਟ੍ਰਿਪ 'ਤੇ, ਅਤੇ ਖਰਚਾ ਵੀ ਬਹੁਤ ਹੋ ਗਿਆ ਅਤੇ ਹੋਣ ਵਾਲਾ ਹੈਗਾ। ਅਤੇ ਮਿਲਦੇ ਹਾਂ ਕਿਸੇ ਆਪਾਂ ਅਗਲੀ ਵੀਡੀਓ 'ਚ।